प्यारे विद्यार्थियों, सत श्री अकाल। रिश्ते नाटक दे जान पछाण तो बाद आज असी रिश्ते नाटक दा पहला दृश्य, जिवें कि तुसी जानू हो कि इस नाटक विच चार दृश्य हन, पहले दृश्य दी असी विस्तार सात जानकारी हासिल करांगे। पहले दृश्य विच बंता सिंह दा घर है, स्टेज दे विचकार एक मंजा पिया है, सज्जे पासे घर दी रसोई है जिथे के घर दा रोटी पानी दा कामकाज हुंदा है। पिछों गाउण दीआं आवाज़ां इस तरह आउंदीआं हन, चिड़ी चूक दी नाल जा तुरे पांदी, पईआं दुध दे विच मधाणीआं ने, उठ गुसल दे वास्ते जा पहुते, सेजा रात नूं जिन्हां ने माणीआं ने। अते इक होर श्लोक, उठ फरीदा सुत्या झाड़ू दे मसीत, तू सुत्ता रब जागदा तेरी डाढ़े नाल प्रीत। नाटक दा पहला दृश्य बंता सिंह दे घर दा है। वेड़े विच स्टेज ते एक मंजा डट्ठा है, सज्जे पासे घर दी रसोई है। अचानक कूक सुत्ता बंता सिंह अब्बड़ वाहे उठ पैंदा है। वाहे गुरु करदा, परमात्मा तो सुख शांति दी खैर मंगदा है। उसकी पत्नी उसनू पुछदी है कि अज सवेरे इस वक्ते किवें जाग आ गई, अते नाल ही ओ बोली जा रहा है कि कित्ते कोई भैड़ा सुपना तां नहीं वेख्या। तां अगो ओ दसदा है कि उसनू इउं लगा जिवें किसे ने उसदे मंजे विच कंडे चुबो दित्ते होण। सारी रात ओ उसल वट्टे ही पंडा रहा है। अगो प्रेमी उसनू कहंदी है कि उसने उसनू कई बार क्या है कि सोन तो पहला कीर्तन सोयले दा पाठ कर लिया कर, कोई भैड़ा सुपना नहीं आंदा, पर तेरे ते कोई असर ही नहीं है। रोटी खा के उस वेले बेफिकरा होके सो जाना है। ए सुन के बंता सिंह कहंदा है कि ओ नहीं डरदा भूता प्रेतां तो, ते नाले उना ने उस तो की लेना है। नाल ही ओ उसनू कहंदा है कि उस ले चाह लै आवे, ते ओ चली जांदी है। इधरों बंता सिंह आप मुंह धोण लई उठ पैंदा है। इस पिछों बंता सिंह उंगलां ते दिन महीने गिनदे होए अपने आप नाल गल्लां करदा होया कहंदा है कि अज बुधवार है, अज दा दिन भागां भरिया है। ओ वाहिगुरु अगे बेनती करदा है कि अज 25 सालां बाद उसदे पुत्तर पीते ने घर आउणा है, सुखी सांझी घर आवे। ओ बड़ा ही खुश है, ते नाल ही ए सोचदा है कि हुण तां ओ जवान हो गया होना है, मैं उसनू पछाणांगा किवें। इन्ने नू प्रेमी चाह लै के आउंदी है अते उसनू पुछदी है कि कौन गबरू जवान हो गया होना है। तां ओ पीते वल्लों दसदा है। ए फिर ओ पुछदी है कि उसनू याद है कि अज पीते ने आउणा है, तां बड़े ही सहज नाल कहंदा है कि ओ कोई भुलक्कड़ नहीं है। ते नाले ए किवें हो सकदा है कि पीता साला पिछो अपने घर आ रहा होवे ते उसनू याद भी ना होवे। तां प्रेमी उसनू उलांबे जेहे नाल कहंदी है कि अज पुत्तर दा बड़ा प्यार जाग गया है, पहला तां ओ उसनू उलांबे ही दिंदा सी कि उसने निकम्मी औलाद जम दित्ती है। ए सुन के बंता सिंह कहंदा है कि ओ इस लई कहंदा सी क्योंकि उसका पुत्र निरा गप्पी जो है, उसनू कई चिट्ठियां पाईयां तारा पाईयां, पर कदे उसका जवाब नहीं आया। हर बार कोई ना कोई बहाना ही बना लेंदा है। पर प्रेमी उसनू बड़े विश्वास नाल कहंदी है कि इस बार वो जरूर आवेगा, क्योंकि उसके आउण दे कई संकेत मिल रहे सन, जिवें तीन दिनां तों कां बनेरे ते बोल रहा है, बुरकी मुंह विचों डिग पई है, ते पेड़ा भी चुल्ले विच जा पिया है। इन्हां सारियां गल्लां तों पता लगदा है कि बंता सिंह दी पत्नी प्रेमी वहमां भरमां दी शिकार है। फिर बंता सिंह उसनूं पुछदा है कि रेल गड्डी कदों आउंदी है, तां ओह अंदाजे नाल कहंदी है कि जदों आपां चाह बनाउंदे हां। तां फिर ओह पुछदा है कि आपां चाह कदों बनाउंदे हां। इन्हें नूं मनिंदर जो कि उन्हां दी नूंह है, बेबे नूं आवाज मारदी हुई कहंदी है कि आवे ते उसे
ਉਹ ਜਾਣ ਲੱਗੀ ਹੈ। ਉਹ ਪ੍ਰੇਮੀ ਦੇ ਪੈਰਾਂ ਨੂੰ ਹੱਥ ਲਾਉਂਦੀ ਹੈ, ਉਹ ਉਸਨੂੰ ਢੇਰ ਸਾਰੀਆਂ ਅਸੀਸਾਂ ਦਿੰਦੀ ਹੈ। ਮਨਿੰਦਰ ਉਸਨੂੰ ਕਹਿੰਦੀ ਹੈ ਕਿ ਉਸਨੇ ਰੋਟੀ ਪਕਾ ਦਿੱਤੀ ਹੈ ਕਿਉਂਕਿ ਅੱਜ ਦਫ਼ਤਰ ਵਿੱਚ ਬੜਾ ਕੰਮ ਹੈ ਤੇ ਵਾਪਸੀ ਤੇ ਆਉਣ ਵੇਲੇ ਕੁਵੇਲਾ ਹੋ ਜਾਣਾ ਹੈ। ਤਾਂ ਪ੍ਰੇਮੀ ਅੱਗੋਂ ਕਹਿੰਦੀ ਹੈ ਕਿ ਆਪਣੇ ਸਾਹਿਬ ਨੂੰ ਕਹਿਣਾ ਕਿ ਵੇਲੇ ਸਿਰ ਛੁੱਟੀ ਦੇ ਦੇਵੇ ਕਿਉਂਕਿ ਹਾਲਾਤ ਬਹੁਤ ਖਰਾਬ ਹੋ ਗਏ ਹਨ ਤੇ ਕੁਵੇਲੇ ਆਉਣ ਦੇ ਦਿਨ ਨਹੀਂ ਰਹੇ। ਮਨਿੰਦਰ ਕਹਿੰਦੀ ਹੈ ਕਿ ਉਸਨੇ ਆਪਣੀ ਇਹ ਸਮੱਸਿਆ ਸਾਹਿਬ ਨੂੰ ਦੱਸੀ ਸੀ ਪਰ ਉਹ ਸਖਤ ਸੁਭਾਅ ਦਾ ਹੈ। ਫਿਰ ਪ੍ਰੇਮੀ ਸਹਿਮਤੀ ਪ੍ਰਗਟ ਕਰਦੀ ਹੋਈ ਕਹਿੰਦੀ ਹੈ ਕਿ ਹਾਂ ਭਾਈ ਨੌਕਰੀ ਕੀ ਤੇ ਨਖਰਾ ਕੀ, ਤੇ ਨਾਲ ਹੀ ਹਦਾਇਤ ਦਿੰਦੀ ਹੈ ਕਿ ਆਖਰੀ ਬੱਸ ਜਿਹੜੀ ਹੈ ਪਿੰਡ ਵੱਲ ਨੂੰ ਆਉਂਦੀ ਹੈ ਉਹ ਜ਼ਰੂਰ ਲੈ ਕੇ ਘਰ ਟਾਈਮ ਨਾਲ ਪਹੁੰਚ ਜਾਵੇ। ਉਹ ਕਹਿੰਦੀ ਹੈ ਕਿ ਤਾਂ ਹੀ ਤਾਂ ਕਿਹਾ ਹੈ ਕਿ ਪੈਸੇ ਜਮ੍ਹਾਂ ਕਰਕੇ ਸਾਈਕਲ ਹੀ ਲੈ ਲਵੇ, ਰੋਜ਼ ਬੱਸਾਂ ਵਿੱਚ ਧੱਕੇ ਖਾਣੇ ਸੌਖੇ ਨਹੀਂ ਹੈ। ਤਾਂ ਫਿਰ ਮਨਿੰਦਰ ਉਸਨੂੰ ਪੁੱਛਦੀ ਹੈ ਕਿ ਕੀ ਮਾਤਾ ਜੀ ਅੱਜ ਪੀਤੇ ਨੇ ਆਉਣਾ ਹੈ। ਅੱਗੋਂ ਮਨਿੰਦਰ ਨੂੰ ਦੱਸਦੀ ਹੈ ਕਿ ਇਕੱਲੀ ਕੁੜੀ ਦਾ ਸਾਈਕਲ ਤੇ ਆਉਣਾ ਵੀ ਸੌਖਾ ਨਹੀਂ ਹੈ। ਲੋਕਾਂ ਦੀ ਮਾੜੀ ਸੋਚ ਅਤੇ ਮਾੜੀਆਂ ਨਜ਼ਰਾਂ ਹਰ ਵਕਤ ਗੱਡੀਆਂ ਹੀ ਰਹਿੰਦੀਆਂ ਹਨ, ਇਸ ਲਈ ਅੱਜ ਕੱਲ ਤਾਂ ਕੁੜੀਆਂ ਲਈ ਨੌਕਰੀ ਕਰਨੀ ਵੀ ਬੜੀ ਮੁਸ਼ਕਲ ਹੈ, ਮਨ ਮਜ਼ਬੂਤ ਕਰਨਾ ਪੈਂਦਾ ਹੈ। ਪ੍ਰੇਮੀ ਨੂੰ ਆਪਣੀ ਨੂੰਹ ਤੇ ਬੜਾ ਮਾਣ ਹੈ। ਉਹ ਉਸਨੂੰ ਸ਼ਾਬਾਸ਼ੀ ਦਿੰਦੀ ਹੈ ਅਤੇ ਅਸੀਸਾ ਦਿੰਦੀ ਹੋਈ ਕਹਿੰਦੀ ਹੈ ਕਿ ਜੇਕਰ ਉਹਨਾਂ ਦੇ ਵੱਸ ਹੁੰਦਾ ਤਾਂ ਆਪਣੀ ਨੂੰਹ ਨੂੰ ਕਦੇ ਵੀ ਨੌਕਰੀ ਨਾ ਕਰਨ ਦਿੰਦੇ, ਇਹ ਉਹਨਾਂ ਦੀ ਮਜਬੂਰੀ ਹੈ। ਅੱਜ ਉਸੇ ਦੀ ਨੌਕਰੀ ਕਰਕੇ ਹੀ ਉਹ ਰੋਟੀ ਖਾ ਰਹੇ ਹਨ, ਨਹੀਂ ਤਾਂ ਉਹ ਅੱਜ ਰੋਟੀ ਖਾਣ ਤੋਂ ਵੀ ਆਤੁਰ ਹੋ ਜਾਂਦੇ। ਇੰਨਾ ਕਹਿ ਕੇ ਪ੍ਰੇਮੀ ਰੋਣ ਲੱਗ ਪੈਂਦੀ ਹੈ। ਮਨਿੰਦਰ ਉਸਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਹੁਣ ਤਾਂ ਰੋਣ ਦੀ ਬਜਾਏ ਤੁਹਾਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਅੱਜ ਪੀਤਾ ਆ ਰਿਹਾ ਹੈ, ਉਹ ਡਾਲਰਾਂ ਦਾ ਟਰੱਕ ਭਰ ਕੇ ਲਿਆਵੇਗਾ, ਸਾਰੇ ਕਰਜ਼ੇ ਲੈ ਜਾਣਗੇ। ਪ੍ਰੇਮੀ ਕਹਿੰਦੀ ਹੈ ਕਿ ਇਸ ਵੇਲੇ ਉਸਨੂੰ ਉਡੀਕਦਿਆਂ ਉਡੀਕਦਿਆਂ ਅੱਖਾਂ ਥੱਕ ਗਈਆਂ ਹਨ, ਸੁੰਦਰ ਬਾਣੀਆਂ ਨੂੰ ਵੀ ਕਈ ਤਰ੍ਹਾਂ ਦੇ ਲਾਰੇ ਲਾ ਕੇ ਟਾਲਦੇ ਰਹੇ ਹਨ, ਪਰ ਉਸਨੇ ਵੀ ਤਾਂ ਪੈਸਾ ਲੈਣਾ ਹੈ ਨਾ, ਜਿਸਨੇ ਦਿੱਤਾ ਹੈ ਉਸਨੇ ਤਾਂ ਲੈਣਾ ਹੀ ਹੈ। ਉਧਰੋਂ ਬੰਤਾ ਸਿੰਘ ਆ ਜਾਂਦਾ ਹੈ ਤੇ ਮਨਿੰਦਰ ਨੂੰ ਪੁੱਛਦਾ ਹੈ ਕੀ ਗੱਲ ਪੁੱਤਰ ਅੱਜ ਲੇਟ ਹੋ ਗਈ। ਤਾਂ ਉਹ ਕਹਿੰਦੀ ਹੈ ਕਿ ਬੇਬੇ ਜੀ ਨੇ ਗੱਲ ਨਹੀਂ ਲਾ ਲਿਆ ਸੀ। ਇੰਨਾ ਕਹਿ ਕੇ ਉਹ ਦੋਵੇਂ ਬਾਹਰ ਚਲੀਆਂ ਜਾਂਦੀਆਂ ਹਨ। ਇੰਨੇ ਨੂੰ ਕਾਲਾ ਜੋ ਕਿ ਮਨਿੰਦਰ ਦਾ ਪਤੀ ਹੈ ਉਹ ਆ ਜਾਂਦਾ ਹੈ, ਉਸਦੇ ਹੱਥ ਵਿੱਚ ਕਹੀ ਹੈ। ਉਹ ਬੰਤਾ ਸਿੰਘ ਨੂੰ ਦੱਸਦਾ ਹੈ ਕਿ ਸੂਏ ਵਾਲਾ ਕਿੱਲਾ ਵੱਧ ਆਇਆ ਹੈ, ਰਾਤੀ ਉਸਨੂੰ ਵਾਹ ਦਿੱਤਾ ਹੈ। ਉਹ ਫਿਕਰਮੰਦ ਹੈ ਕਿ ਬੱਦਲਵਾਈ ਵਾਲਾ ਮੌਸਮ ਹੈ ਅਤੇ ਮੀਂਹ ਨਾ ਪੈ ਜਾਵੇ ਕਿਉਂਕਿ ਪਹਿਲੀ ਵਿੱਚ ਬੀ ਪਾਉਣਾ ਹੈ। ਬੰਤਾ ਸਿੰਘ ਉਸਨੂੰ ਕਹਿੰਦਾ ਹੈ ਕਿ ਜੇ ਰੱਬ ਦੀ ਮਿਹਰ ਹੋਈ ਤਾਂ ਇਸ ਵਾਰ ਚੰਗੀ ਫਸਲ ਮਿਲ ਸਕਦੀ ਹੈ ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਗੜੇ ਮਾਰੀ ਹੋ ਗਈ ਤੇ ਪਿਛਲੇ ਸਾਲ ਸੋਕਾ ਪੈ ਗਿਆ, ਨਾ ਹੀ ਬਿਜਲੀ ਮਿਲੀ ਤੇ ਨਾ ਹੀ ਪਾਣੀ। ਕਾਲਾ ਬੀਡੀਓ ਅਸ਼ਮਿੰਦਰ ਸਿੰਘ ਨੂੰ ਅਸੀਸਾਂ ਦਿੰਦਾ ਹੋਇਆ ਆਪਣੇ ਬਾਪੂ ਨੂੰ ਕਹਿੰਦਾ ਹੈ ਕਿ ਇਸ ਵਾਰ ਝਾੜ ਵੱਧ ਹੋਵੇਗਾ ਕਿਉਂਕਿ ਉਸਨੇ ਉਸਨੂੰ ਬੰਬੀ ਲਵਾਉਣ ਲਈ ਕਰਜ਼ਾ ਵੀ ਲੈ ਕੇ ਦਿੱਤਾ ਸੀ ਅਤੇ ਨਾਲ ਹੀ ਲੁਧਿਆਣੇ ਵੀ ਲੈ ਕੇ ਗਿਆ, ਉੱਥੋਂ ਵੀ ਉਸਨੇ ਵਧੀਆ ਦਵਾਈਆਂ ਤੇ ਬੀਜ ਲੈ ਦਿੱਤੇ ਸਨ। ਤਾਂ ਬੰਤਾ ਸਿੰਘ ਕਹਿੰਦਾ ਹੈ ਕਿ ਜੇਕਰ ਫਸਲ ਚੰਗੀ ਹੋ ਜਾਵੇ ਤਾਂ ਜੱਟ ਦੇ ਦੁੱਖ ਦੂਰ ਹੋ ਸਕਦੇ ਹਨ, ਕਰਜ਼ਾ ਉਤਰ ਸਕਦਾ ਹੈ। ਫਿਰ ਉਹ ਆਪਣੇ ਦਿਲ ਦੀ ਚਿੰਤਾ ਦੱਸਦਾ ਹੈ ਅਤੇ ਉਸਨੂੰ ਦਿਨ ਰਾਤ ਇਹੋ ਫਿਕਰ ਲੱਗਾ ਰਹਿੰਦਾ ਹੈ ਕਿ ਉਹਨਾਂ ਦੀ ਗਹਿਣੇ ਪਈ ਹੋਈ ਜ਼ਮੀਨ ਕਦੋਂ ਛੁੱਟੇਗੀ। ਕਾਲਾ ਆਪਣੇ ਪਿਤਾ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ ਕਿ ਉਹ ਫਿਕਰ ਕਿਉਂ ਕਰਦਾ ਹੈ, ਝੂਰਦਾ ਕਿਉਂ ਹੈ। ਬੰਤਾ ਸਿੰਘ ਕਹਿੰਦਾ ਹੈ ਕਿ ਝੂਰਨ ਤੋਂ ਸਿਵਾਏ ਹੋਰ ਉਹ ਕਰ ਵੀ ਕੀ ਸਕਦਾ ਹੈ, ਤੂੰ ਅਜੇ ਛੋਟਾ ਹੀ ਸੀ ਜਦੋਂ ਜ਼ਮੀਨ ਗਹਿਣੇ ਰੱਖ ਕੇ ਮੈਂ ਪੀਤੇ ਨੂੰ ਅਮਰੀਕਾ ਭੇਜਿਆ ਸੀ, ਪਰ ਉਸਨੇ ਉੱਥੇ ਜਾ ਕੇ ਇੱਕ ਵੀ ਪੈਸੇ ਦੀ ਮਦਦ ਨਹੀਂ ਭੇਜੀ, ਤੂੰ ਕਾਲੇ ਬਲਦ ਵਾਂਗ ਖੇਤਾਂ ਵਿੱਚ ਮਿਹਨਤ ਕਰਦਾ ਰਿਹਾ। ਅੱਜ ਕੱਲ ਛੋਟੇ ਕਿਸਾਨ ਦੀ ਜ਼ਿੰਦਗੀ ਨਹੀਂ, ਉਹਨਾਂ ਦੇ ਅੰਦਰਲੇ ਦੁੱਖਾਂ ਨੂੰ ਕੋਈ ਨਹੀਂ ਜਾਣਦਾ। ਇਹ ਸੁਣ ਕੇ ਕਾਲਾ ਉਸਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ ਕਿ ਬਾਪੂ ਫਿਕਰ ਨਾ ਕਰ, ਅੱਜ ਤਾਂ ਪੀਤੇ ਨੇ ਆ ਜਾਣਾ ਹੈ, ਆਪਾਂ ਆਪਣੀ ਜ਼ਮੀਨ ਛੁਡਾ ਲੈਣੀ ਹੈ, ਫਿਰ ਅਸੀਂ ਉਸਨੂੰ ਅਮਰੀਕਾ ਵਾਪਸ ਜਾਣ ਨਹੀਂ ਦੇਣਾ, ਦੋਵੇਂ ਭਰਾ ਰਲ ਕੇ ਇੱਥੇ ਮਿਹਨਤ ਕਰਾਂਗੇ, ਇੱਥੇ ਚੰਗੀ ਕਮਾਈ ਹੋ ਸਕਦੀ ਹੈ। ਇੰਨੀ ਗੱਲ ਕਹਿੰਦਾ ਹੋਇਆ ਉਹ ਚਲਾ ਜਾਂਦਾ ਹੈ। ਇੰਨੇ ਨੂੰ ਸੁੰਦਰ ਬਾਣੀਆਂ ਉਹਨਾਂ ਦੇ ਘਰ ਆਉਂਦਾ ਹੈ ਅਤੇ ਆਵਾਜ਼ ਮਾਰਦਾ ਹੈ।
ਤਾਂ ਬੰਦਾ ਸਿੰਘ ਕਹਿੰਦਾ ਹੈ ਕਿ ਸੰਗਦਾ ਕਿਉਂ ਹੈ, ਲੰਘ ਗਿਆ ਅੰਦਰ। ਤਾਂ ਉਹ ਉਸਨੂੰ ਕਹਿੰਦਾ ਹੈ ਕਿ ਮੈਂ ਸੰਗਦਾ ਨਹੀਂ, ਸਗੋਂ ਤੁਹਾਡੇ ਘਰ ਵਿੱਚ ਬੈਠੇ ਕੁੱਤੇ ਤੋਂ ਡਰਦਾ ਹਾਂ। ਉਸਦੇ ਜਬਾੜੇ ਸ਼ੇਰ ਦੀ ਭਵਕ ਤੋਂ ਵੀ ਖਤਰਨਾਕ ਹਨ। ਉਹ ਪੁੱਛਦਾ ਹੈ ਕਿ ਉਸਨੂੰ ਬੰਨਿਆ ਹੋਇਆ ਹੈ ਕਿ ਨਹੀਂ। ਤਾਂ ਬੰਤਾ ਸਿੰਘ ਹੱਸਦਾ ਹੋਇਆ ਕਹਿੰਦਾ ਹੈ ਕਿ ਬੰਨਿਆ ਹੋਇਆ ਹੈ, ਨਹੀਂ ਤਾਂ ਹੁਣ ਤੱਕ ਤੈਨੂੰ ਰਫੂ ਚੱਕਰ ਕਰ ਦੇਣਾ ਸੀ ਉਸਨੇ। ਫਿਰ ਉਹ ਕਹਿੰਦਾ ਹੈ ਕਿ ਕਾਲੀ ਛੱਤਰੀ ਨਾ ਲੈ ਕੇ ਆਇਆ ਕਰ, ਤਾਂ ਹੀ ਤਾਂ ਉਹ ਕਾਲੀ ਛੱਤਰੀ ਦੇਖ ਕੇ ਭੌਂਕਦਾ ਹੈ। ਸੁੰਦਰ ਬਾਣੀਆ ਕਹਿੰਦਾ ਹੈ ਕਿ ਉਸ ਦਿਨ ਉਹਨਾਂ ਦਾ ਕੁੱਤਾ ਉਸਨੂੰ ਪੈ ਗਿਆ, ਉਸਦੀ ਨਵੀਂ ਧੋਤੀ ਪਾੜ ਕੇ ਰੱਖ ਦਿੱਤੀ। ਉਸਨੇ ਉਸੇ ਦਿਨ 50 ਰੁਪਏ ਦੀ ਖਰਚ ਕੇ ਨਵੀਂ ਧੋਤੀ ਲਈ ਸੀ। ਬੰਤਾ ਸਿੰਘ ਕਹਿੰਦਾ ਹੈ, ਸ਼ੁਕਰ ਕਰ ਤੇਰੀ ਜਾਨ ਬਚ ਗਈ, ਤੂੰ ਪੈਸਿਆਂ ਦੀ ਚਿੰਤਾ ਕਰੀ ਜਾਂਦਾ, ਪੈਸੇ ਕਿਹੜਾ ਕਿਸੇ ਨੇ ਨਾਲ ਲੈ ਕੇ ਜਾਣੇ ਨੇ। ਸੁੰਦਰ ਬਾਣੀਆ ਉਦਾਸ ਜਿਹਾ ਹੋ ਕੇ ਕਹਿੰਦਾ ਹੈ ਕਿ ਉਸ ਕੋਲ ਪੈਸੇ ਹੈ ਕਿੱਥੇ, ਹੁਣ ਤਾਂ ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੀਆਂ ਮਿੰਨਤਾਂ ਕਰ ਰਿਹਾ ਹੈ। ਪਰ ਬੰਤਾ ਸਿੰਘ ਉਸਨੂੰ ਕਹਿੰਦਾ ਹੈ ਕਿ ਐਵੇਂ ਝੂਠ ਕਹਿ ਰਿਹਾ ਹੈ, ਸਾਰੇ ਲੋਕ ਉਸਦੀ ਇੱਜ਼ਤ ਕਰਦੇ ਹਨ। ਸੁੰਦਰ ਬਾਣੀਆ ਕਹਿੰਦਾ ਹੈ ਕਿ ਹਾਂ, ਲੋਕ ਤਾਂ ਐਵੇਂ ਹੀ ਸਲੂਟ ਮਾਰਦੇ ਹਨ, ਪਰ ਮੇਰੇ ਕੋਲ ਇੱਕ ਕਾਣੀ ਕੋਡੀ ਵੀ ਨਹੀਂ ਹੈ, ਇਹ ਤਾਂ ਬਸ ਮੈਂ ਹੀ ਜਾਣਦਾ ਹਾਂ। ਫਿਰ ਉਹ ਉਸਨੂੰ ਪੁੱਛਦਾ ਹੈ ਕਿ ਉਸਨੇ ਸੁਣਿਆ ਹੈ ਕਿ ਅੱਜ ਪੀਤਾ ਆ ਰਿਹਾ ਹੈ। ਤਾਂ ਬੰਤਾ ਸਿੰਘ ਅੱਗੋਂ ਕਹਿੰਦਾ ਹੈ, ਹਾਂ ਚਿੱਠੀ ਤਾਂ ਆਈ ਹੈ। ਹੁਣ ਬਾਣੀਆ ਜਰਾ ਖੁੱਲ ਕੇ ਬੋਲਦਾ ਹੈ, ਐਵੇਂ ਢਿੱਲੇ ਜੇ ਮੂੰਹ ਨਾਲ ਕਿਉਂ ਬੋਲ ਰਿਹਾ ਹੈ। ਨਾਲ ਹੀ ਉਸਨੂੰ ਚੇਤਾਵਨੀ ਵੀ ਦਿੰਦਾ ਹੈ ਕਿ ਉਹ ਆਪਣਾ ਵਾਅਦਾ ਯਾਦ ਰੱਖੇ, ਉਸ ਕੋਲ ਹੋਰ ਇੰਤਜ਼ਾਰ ਨਹੀਂ ਹੋਣਾ। ਹੁਣ ਸਾਫ਼ ਤੌਰ ਤੇ ਕਹਿ ਦਿੰਦਾ ਹੈ ਕਿ ਉਸਦਾ ਤਾਂ ਤੇਰੇ ਨਾਲ ਹੀ ਵਿਹਾਰ ਹੈ, ਤੇਰੇ ਮੁੰਡਿਆਂ ਨੂੰ ਉਹ ਨਹੀਂ ਜਾਣਦਾ। ਇਹ ਸੁਣ ਕੇ ਬੰਤਾ ਸਿੰਘ ਉਸਦੇ ਅਹਿਸਾਨ ਦੀ ਤਾਰੀਫ ਕਰਦਾ ਹੋਇਆ ਕਹਿੰਦਾ ਹੈ ਕਿ ਜੇਕਰ ਉਹ ਕਾਲੇ ਦੇ ਵਿਆਹ ਲਈ ਉਸਨੂੰ ਪੈਸੇ ਨਾ ਦਿੰਦਾ ਤਾਂ ਹੋ ਸਕਦਾ ਕਿ ਅੱਜ ਕਾਲਾ ਵਿਆਹਿਆ ਹੀ ਨਾ ਜਾਂਦਾ। ਸੁੰਦਰ ਬਾਣੀਆ ਕਹਿੰਦਾ ਹੈ ਕਿ ਬੰਤਾ ਸਿੰਘ, ਲੈਣ ਦੇਣ ਤਾਂ ਵਿਹਾਰ ਦੀ ਗੱਲ ਹੈ, ਜ਼ਰੂਰ ਲਓ, ਪਰ ਪੈਸੇ ਮੰਗਣ ਵਾਲਿਆਂ ਨੂੰ, ਜਿਨ੍ਹਾਂ ਨੇ ਪੈਸੇ ਦਿੱਤੇ ਹਨ ਉਹਨਾਂ ਨੂੰ ਵਾਪਸ ਮੰਗਣ ਵਾਲਿਆਂ ਨੂੰ ਮੰਦਾ ਨਾ ਬੋਲੋ। ਬੰਤਾ ਸਿੰਘ ਹਲੀਮੀ ਨਾਲ ਕਹਿੰਦਾ ਹੈ, ਅਸੀਂ ਤੇਰੇ ਤੋਂ ਭੱਜ ਕੇ ਕਿੱਥੇ ਜਾਣਾ ਹੈ। ਫਿਰ ਸੁੰਦਰ ਬਾਣੀਆ ਆਪਣੇ ਕਿੱਤੇ ਦੀ ਮਜਬੂਰੀ ਦੱਸਦਾ ਹੈ ਕਿ ਹੁਣ ਤਾਂ ਸਰਕਾਰ ਵੀ ਅਨਪੜਾਂ, ਪੜਾਕੂਆਂ ਅਤੇ ਔਰਤਾਂ ਲਈ ਕਈ ਤਰ੍ਹਾਂ ਦੇ ਕਰਜ਼ੇ ਦੇਣ ਲੱਗ ਪਈ ਹੈ ਤੇ ਉਸ ਤੇ ਵਿਆਜ ਵੀ ਬਹੁਤ ਘੱਟ ਹੈ, ਪਰ ਸਾਡੀ ਤਾਂ ਰੋਟੀ ਚਲੀ ਗਈ ਨਾ, ਇਸ ਲਈ ਉਹ ਸਰਕਾਰ ਨੂੰ ਵੀ ਨਿੰਦਦਾ ਹੈ। ਬੰਤਾ ਸਿੰਘ ਕਹਿੰਦਾ ਹੈ ਕਿ ਉਹ ਸਰਕਾਰ ਨੂੰ ਕਿਉਂ ਨਿੰਦਦਾ ਹੈ, ਉਸਨੇ ਤਾਂ ਸਾਡੇ ਵਰਗੇ ਗਰੀਬਾਂ ਤੇ ਪਰਉਪਕਾਰ ਕੀਤੇ ਹਨ, ਉਂਝ ਉਸਦੀ ਰੋਜ਼ੀ ਰੋਟੀ ਵੀ ਚੱਲ ਹੀ ਰਹੀ ਹੈ। ਸੁੰਦਰ ਬਾਣੀਆ ਕਹਿੰਦਾ ਹੈ, ਕਾਹਦੀ ਰੋਜ਼ੀ ਰੋਟੀ? ਉਹ ਉਸਨੂੰ ਫਿਰ ਯਾਦ ਦਿਵਾਉਂਦਾ ਹੈ ਕਿ ਇਸ ਵਾਰ ਆਪਾਂ ਪਿਛਲਾ ਸਾਰਾ ਹਿਸਾਬ ਕਿਤਾਬ ਨਿਬੇੜ ਦੇਣਾ ਹੈ, ਹੁਣ ਤਾਂ ਵਹੀਆਂ ਵੀ ਇੰਨੀਆਂ ਪੁਰਾਣੀਆਂ ਹੋ ਗਈਆਂ ਕਿ ਸਾਂਭੀਆਂ ਵੀ ਨਹੀਂ ਜਾਂਦੀਆਂ। ਇੰਨਾ ਕਹਿ ਕੇ ਸੁੰਦਰ ਬਾਣੀਆ ਉੱਥੋਂ ਚਲਾ ਜਾਂਦਾ ਹੈ। ਫਿਰ ਦੁਬਾਰਾ ਮਨਿੰਦਰ ਆਉਂਦੀ ਹੈ, ਫਿਰ ਦੁਬਾਰਾ ਪ੍ਰੇਮੀ ਆਉਂਦੀ ਹੈ ਤੇ ਬੜੇ ਹੀ ਗੁੱਸੇ ਨਾਲ ਉਸਨੂੰ ਬੋਲਦੀ ਹੈ ਕਿ ਸਵੇਰ ਦਾ ਇੱਥੇ ਹੀ ਦੀਵਾਨ ਲਾ ਕੇ ਬੈਠਾ ਹੋਇਆ ਹੈ, ਕਿੰਨਾ ਦਿਨ ਚੜ ਆਇਆ ਹੈ, ਹੁਣ ਤੇ ਉੱਠ ਪੈ। ਤਾਂ ਅੱਗੋਂ ਉਹ ਕਹਿੰਦਾ ਹੈ ਕਿ ਇਸ ਉਮਰ ਵਿੱਚ ਉਸ ਕੋਲੋਂ ਕਿਹੜੀਆਂ ਮਿੱਡੀਆਂ ਪੁਟਾਣੀਆਂ ਹਨ। ਉਹ ਖਿੱਚਦਾ ਹੋਇਆ ਕਹਿੰਦਾ ਹੈ ਕਿ ਹੁਣ ਤਾਂ 4 ਦਿਨ ਆਰਾਮ ਨਾਲ ਕੱਟ ਲੈਂਦੇ। ਪ੍ਰੇਮੀ ਉਸਨੂੰ ਕਹਿੰਦੀ ਹੈ ਕਿ ਉਸਨੇ ਕਿਹੜੀ ਪੈਸਿਆਂ ਦੀ ਖਾਣ ਦੱਬੀ ਹੋਈ ਹੈ ਜੋ ਆਰਾਮ ਨਾਲ ਬੈਠਾ ਰਹੇਗਾ। ਬੰਤਾ ਸਿੰਘ ਉਸਨੂੰ ਸ਼ਾਂਤ ਹੋਣ ਲਈ ਕਹਿੰਦਾ ਹੈ ਤੇ ਨਾਲ ਹੀ ਪੁੱਛਦਾ ਹੈ ਕਿ ਰੇਲ ਗੱਡੀ ਦਾ ਡੱਬਾ ਕਦੋਂ ਆਏਗਾ, ਭਾਵ ਰੇਲ ਗੱਡੀ ਕਦੋਂ ਆਏਗੀ, ਪਿਤਾ ਅਜੇ ਨਹੀਂ ਆਇਆ। ਇੰਨੇ ਨੂੰ ਬਾਹਰੋਂ ਕੈਲਾ ਪੱਗ ਬੰਦਾ ਹੋਇਆ ਆਉਂਦਾ ਹੈ। ਕੈਲਾ ਜੋ ਕਿ ਪਿੰਡ ਦਾ ਇੱਕ ਅਮਲੀ ਬੰਦਾ ਹੈ, ਉਹ ਪੱਗ ਬੰਦਾ ਹੋਇਆ ਉਹਨਾਂ ਦੇ ਘਰ ਆਉਂਦਾ ਹੈ। ਉਹ ਪ੍ਰੇਮੀ ਦੇ ਪੈਰ ਛੂੰਹਦਾ ਹੈ, ਪਰ ਪ੍ਰੇਮੀ ਉਸਨੂੰ ਗੁੱਸੇ ਨਾਲ ਬੋਲਦੀ ਹੈ ਕਿ ਉਹ ਦਿਨੇ ਹੀ ਸ਼ਰਾਬ ਨਾਲ ਰੱਜਿਆ ਪਿਆ ਹੈ। ਤਾਂ ਉਹ ਜਵਾਬ ਦਿੰਦਾ ਹੈ ਕਿ ਹੈ ਹੁਣ ਦਿਨ ਹੈ, ਮੈਨੂੰ ਤਾਂ ਲੱਗਾ ਰਾਤ ਹੈ। ਪ੍ਰੇਮੀ ਉਸਨੂੰ ਫਿਰ ਝਿੜਕਦੀ ਹੈ ਕਿ ਸਾਰੇ ਪਿੰਡ ਨੂੰ ਤੂੰ ਨਸ਼ੇੜੀ ਬਣਾ ਦਿੱਤਾ ਹੈ। ਉਹ ਕਲਪਦੀ ਹੈ ਕਿ ਪਤਾ ਨਹੀਂ ਇਹਨਾਂ ਨਸ਼ਿਆਂ ਨੇ ਕਦੋਂ ਇਹਨਾਂ ਦਾ ਖਹਿੜਾ ਛੱਡਣਾ ਹੈ। ਪਰ ਕੈਲਾ ਕਹਿੰਦਾ ਹੈ ਕਿ ਉਹ ਨਸ਼ੇ ਦੇ ਨੇੜੇ ਵੀ ਨਹੀਂ ਟੁੱਕਦਾ, ਪਰ ਕੀ ਕਰੇ, ਉਸਦੀ ਸ਼ਕਲ ਹੀ ਏਦਾਂ ਦੀ ਬਣ ਗਈ ਹੈ। ਫਿਰ ਉਹ ਦੱਸਦਾ ਹੈ ਕਿ ਅਸਲ ਗੱਲ ਦੱਸਣੀ ਸੀ ਉਹ ਤਾਂ ਮੈਂ ਭੁੱਲ ਹੀ ਗਿਆ, ਉਸਨੇ ਕਿਸੇ ਓਪਰੇ ਬੰਦੇ ਨੂੰ ਪਿੰਡ ਵੱਲ ਤੁਰਿਆਂ ਆਉਂਦਿਆਂ ਵੇਖਿਆ ਹੈ, ਜਾਪਦਾ ਹੈ ਜਿਵੇਂ ਪੀਤਾ ਹੋਵੇ, ਪਿੰਡ ਦੇ ਸਾਰੇ ਬੱਚੇ ਉਸਦੇ ਮਗਰ ਮਗਰ ਆ ਰਹੇ ਹਨ, ਔਰਤਾਂ ਵੀ ਕੋਠਿਆਂ ਤੇ
ਚੜੀਆਂ ਹੋਈਆਂ ਹਨ। ਤਾਂ ਬੰਤਾ ਸਿੰਘ ਉਸ ਨੂੰ ਪੁੱਛਦਾ ਹੈ ਕਿ ਚੰਗੀ ਤਰ੍ਹਾਂ ਵੇਖਿਆ ਵੀ ਸੀ ਕਿ ਨਸ਼ੇ ਦੀ ਝੋਕ ਹੀ ਲੱਗੀ ਹੋਈ ਸੀ, ਤਾਂ ਉਹ ਗਊ ਦੀ ਸੂਹ ਖਾਂਦਾ ਹੋਇਆ ਵਿਸ਼ਵਾਸ ਦਿਵਾਉਂਦਾ ਹੈ ਕਿ ਉਸਨੇ ਝੂਠ ਨਹੀਂ ਦੱਸਿਆ, ਜੇ ਝੂਠ ਹੋਵੇ ਤਾਂ ਉਹ ਇੱਥੇ ਹੀ ਗਰਕ ਹੋ ਜਾਵੇ, ਉਸਦਾ ਵਿਆਹ ਨਾ ਹੋਵੇ। ਇਹ ਸੁਣ ਕੇ ਪ੍ਰੇਮੀ ਉਸ ਨੂੰ ਟਿਚਕਰ ਕਰਦੀ ਹੋਈ ਕਹਿੰਦੀ ਹੈ, ਅੱਗੇ ਕਿਹੜੇ ਤੇਰੇ ਘਰ ਹੂਰ ਭਰੀਆਂ ਬੈਠੀਆਂ ਹਨ, ਸ਼ਕਲ ਤਾਂ ਏਦਾਂ ਦੀ ਹੈ ਜਿਵੇਂ ਆਟੇ ਵਾਲੇ ਭੜੋਲੇ ਵਿੱਚੋਂ ਚੂਹਾ ਨਿਕਲਿਆ ਹੋਵੇ। ਉਧਰੋਂ ਬੰਤਾ ਸਿੰਘ ਉਤਸੁਕਤਾ ਨਾਲ ਉਸ ਤੋਂ ਪੁੱਛਦਾ ਹੈ, ਪਿਤਾ ਕਿੱਥੇ ਕੋ ਆ ਰਿਹਾ ਹੈ? ਤਾਂ ਉਹ ਦੱਸਦਾ ਹੈ ਕਿ ਘੁਮਿਆਰਾਂ ਦੀ ਪੱਤੀ ਕੋਲ ਆ ਰਿਹਾ ਹੈ, ਉਸਨੇ ਉਸਨੂੰ ਉੱਥੇ ਹੀ ਵੇਖਿਆ ਸੀ, ਉਹ ਬਹੁਤ ਸੋਹਣਾ ਲੱਗ ਰਿਹਾ ਸੀ, ਉਸ ਕੋਲ ਵੱਡਾ ਟਰੰਕ ਹੈ। ਇੰਨਾ ਕਹਿ ਕੇ ਉਹ ਚਲਾ ਜਾਂਦਾ ਹੈ ਕਿ ਉਸਨੂੰ ਕੋਈ ਜ਼ਰੂਰੀ ਕੰਮ ਹੈ। ਪ੍ਰੇਮੀ ਕਹਿੰਦੀ ਹੈ, ਹਾਂ ਕੰਮ ਕਿਹੜਾ ਹੈ? ਉਸਨੇ ਜਾਂ ਤਾਂ ਵਿਹਲਣਾਂ ਨਾਲ ਗੱਪਾਂ ਮਾਰਨੀਆਂ ਹਨ ਜਾਂ ਬੱਚਿਆਂ ਨਾਲ ਬੰਟੇ ਖੇਡਣੇ ਹਨ। ਇੰਨਾ ਕਹਿੰਦੀ ਹੋਈ ਉਹ ਉੱਚੀ ਉੱਚੀ ਹੱਸਦੀ ਹੈ। ਤਾਂ ਇੱਥੇ ਹੀ ਇਸ ਨਾਟਕ ਦਾ ਪਹਿਲਾ ਦ੍ਰਿਸ਼ ਸਮਾਪਤ ਹੁੰਦਾ ਹੈ ਅਤੇ ਉਹਨਾਂ ਦੀ ਜਿਹੜੀ ਉਡੀਕ ਸੀ ਕਿ ਪਿਤਾ ਕਦੋਂ ਘਰ ਆਵੇ ਉਹ ਮੁੱਕ ਜਾਂਦੀ ਹੈ ਤੇ ਦੂਜੇ ਦ੍ਰਿਸ਼ ਵਿੱਚ ਪਿਤਾ ਆਉਂਦਾ ਹੈ। ਉਹ ਅਸੀਂ ਅਗਲੇ ਵੀਡੀਓ ਲੈਕਚਰ ਵਿੱਚ ਜਾਣਕਾਰੀ ਹਾਸਲ ਕਰਾਂਗੇ। ਧੰਨਵਾਦ।